तेरी आस ते चुकिया कदम पहला तेरे नां नू शर्मा सारियां ने तेरी मुश्किल कुशाई ते नाज करके बिना परां तो मारियां उडारियां ने दुद्दा बाज नहीं पक दी खीर मित्रो असा कीतियां कोशिशां सारियां ने ते जिन्हां ने मापियां नू कंड कीती ओ न जित के बाजियां हारियां ने ओ न जित के बाजियां हारियां ने। अस्सलामु अलैकुम मेरे सज्जनो मित्रो बिलियो मैं तुहाडा वीर वजीर अली ते तुसी वेख रहे जे अपना चैनल नफा टीवी HD। अज जनाब असी खान भाई दे कोल आए हुए हैं ओनर ऑफ पप्पी नौलखिया। उन्होंने कुछ कुछ गल्लां पप्पी दे बारे पुछांगे। अज दी वीडियो बड़ी खास है। पप्पी ओ वेखो फिर रहा बड़ा पाकिस्तान का फेमस डॉग है। खान भाई अस्सलाम वालेकुम जी। वालेकुम सलाम वजीर अली भाई। कैसियां तबीतां ने? अल्लाह सोने दे बड़े करम नो जी। अल्लाह दे बड़े एहसान हैगे नो। शुक्र है अल्लाह दी जात पाक दा ते भरावां दी दुआवां नो जी। माशाल्लाह जी। कैसा लग रहा जनाब अज? एक ते अल्लाह ने धुप भी कढ़ी है माशाल्लाह जी। अल्लाह ताला दे मौसम हैगे नो ते बड़े प्यारा मौसम है जी। अल्लाह सोने दी जात पाक दा असीं भी तुहाडे कोल आए हां माशाल्लाह। गुजारा मैं तुहाडा कि तुसीं माशाल्लाह कि जिहड़ा कि इन्ना सफ़र करते आए जो साढ़े पिछे तो साढ़े भरावां की खातर जी। असल जी फरमायशा आउंदियां मेरे भरावां दियां जी। उन्हां दी ते अमल असीं करदे होए पहुँचदे हाँ पहुँचते। उन्हां दी भी बड़ी मेहरबानी जी जिन्हां ने तुहाडे कोले फरमायश लाई है या तुहानू आखदे होणगे माशाल्लाह। उन्हां दा बहुत बहुत शुक्रिया है दिल दियां गहराइयां नाल ते जफा पा ते माशाल्लाह। ते इह जिन्ने भी वीर भरा हैगे नूं सारयां दे शुक्र गुजार हैं माशाल्लाह। आज़ाद कश्मीर वाले हो गए बाहर वाले हो गए माशाल्लाह। मलक शहजाद साहब इत्थे एक मिनट बैठ चलो झट एक भावे मलक शहजाद साहब हो गए। हाँ जी। मलक आजम खान साहब हो गए। हाँ जी। उन्हें सारे का जी शुक्र गुजार हाँ जी। अल्लाह ताला उन्हें मेरे सारे भरावान तंदुरुस्ती देवे। अपने किन्ने सफर तो चलते आया यार 400 किलोमीटर किया तेरे को आए पप्पी। उधर उधर वजीर अली भाई मैंने वेखना मोटरसाइकिल सारे वीर भरावां दा शुक्र गुजार हाँ जी। ये पप्पी एक मेरा नहीं गा ये मेरे जिन्ने भी भरा है नू ये सारे दा है ये जी सब दा डॉग जी ये सारे दा जी। बह जा इठा बह जा बस। अच्छा खान भाई कदे मैनू भी अक्सर लोग मैसेज कमेंट्स की एक दो बंदियां ने कीते कईयां ने सो आख्या भी सही कि पप्पी नू लड़ांदा क्यों नहीं खान भाई। वजीर अली भाई इधर वेखो ना लड़ावण नू दिल नहीं करदा इधर वेखो ए जी एक वीडियो दे विच नहीं ਪਰਕਾਰ ਯਾਰ ਇਹਨੇ ਨਾ ਹੁਣ ਕੱਪੜੇ ਪਾੜਨੇ ਨੂੰ ਇਹਨੂੰ ਪਤਾ ਲੱਗਾ ਕਿ ਮੇਰੀ ਵੀਡੀਓ ਬਣਦੀ ਪਈ। ਅੱਛਾ ਇਹ ਅਕਸਰ ਵੀ ਯਾਨੀ ਕਿ ਇਹਦੇ ਨਾਲ ਮੈਂ ਟਾਈਮ ਦੇਣਾ ਇਹਨੂੰ ਕੋਈ ਅੱਧਾ ਘੰਟਾ ਰੋਜ਼ਾਨਾ ਤੋਂ ਅਸੀਂ ਗੱਲਾਂ ਬਾਤਾਂ ਕਰਨੇ। ਅੱਛਾ ਇਹਦੇ ਨਾਲ ਗੱਲਾਂ ਕਰਨਾ ਇਹਨੂੰ ਸਮਝਾਉਣਾ ਤੇ ਮਾਸ਼ਾਅੱਲਾ ਕਿ ਜਿਹੜਾ ਹਰ ਗੱਲ ਹੈ ਜਿਹੜੀ ਕਿ ਬੜੀ ਗੌਰ ਨਾਲ ਸਮਝਦਾ ਹੈ। ਹਾਂਜੀ ਬੜੇ ਪਿਆਰ ਨਾਲ ਸੁਣਦਾ ਜੀ। ਅੱਲਾਹ ਤਾਲਾ ਇਹਨੂੰ ਜ਼ਿੰਦਗੀ ਦੇਵੇ ਤੇ ਲੜਾਉਣ ਨੂੰ ਮੇਰਾ ਦਿਲ ਨਹੀਂ ਕਰਦਾ ਜੀ। ਅੱਛਾ ਨਾ ਲੜਾਉਣ ਨੂੰ ਦਿਲ ਕਰਦਾ ਨਾ ਜ਼ਿੰਦਗੀ ਦੇ ਵਿੱਚ ਕਿਦਾਂ ਲੜਾਉਣਾ ਲੜਾਉਣਾ ਜੀ। ਕੀ ਬਾਤ ਹੈ ਇਨਸ਼ਾਅੱਲਾ ਤੇ ਲੜਾਉਣ ਵਾਸਤੇ ਹੋਰ ਮੇਰੇ ਵੀਰ ਭਰਾਵਾਂ ਦੇ ਜਾਨਵਰ ਥੋੜੇ ਖੜੇ ਨੇ ਮਾਸ਼ਾਅੱਲਾ। ਜਾਨੀ ਤੁਹਾਨੂੰ ਤੁਸੀਂ ਪੱਪੀ ਨਹੀਂ ਤਪਾਉਣਾ ਜੋ ਪੱਪੀ ਨੂੰ ਲੜਾਉਣ ਨੂੰ ਦਿਲ ਹੀ ਨਹੀਂ ਕਰਦਾ ਵਜ਼ੀਰ ਵਾਲੇ ਭਾਈ। ਆ ਪਿੱਛੇ ਬੜਾ ਤੁਹਾਡੇ ਸੀਨ ਹੈ ਆਏ ਬੜਾ ਟਿੱਬਾ ਸੋਹਣਾ ਜਾ ਇਹ ਕਿਹਸਾ ਹੈ ਇਹ ਜੀ ਇਹਦੀ ਕੀ ਕਹਾਣੀ ਹੈ? ਟਿੱਬਾ ਹੈਗਾ ਸੀ ਜਿੱਥੇ ਆਪਾਂ ਬੈਠੇ। ਅੱਛਾ ਇਹ ਸਾਰਾ ਟਿੱਬਾ ਹੈਗਾ ਸੀ ਇਹ ਜਦੋਂ ਬਾਰਿਸ਼ ਬੁਰਸ਼ ਆਉਂਦੀ ਸੀ ਤੇ ਮਾਲ ਦੇ ਰੁਖਾਣੀਆਂ ਵੀ ਇੱਥੇ ਰੱਖ ਦਿੰਦੇ ਆ ਇੱਥੇ ਖੁਰਾਣੀਆਂ ਵਗੈਰਾ ਜੀ। ਤੇ ਇਹ ਬਿਲਕੁਲ ਜਿਹੜਾ ਕਿ ਇਹ ਰੇਤਲੀ ਜ਼ਮੀਨ ਹੈ। ਹਾਂਜੀ। ਅੱਛਾ ਖਾਨ ਸਾਹਿਬ ਆ ਮੱਖੀ ਵੀ ਕਾਈ ਖਲੋਤੀ ਏ ਆ ਇਹਦਾ ਵੀ ਅਸੀਂ ਇਹ ਵੱਡੇ ਮੱਖੂ ਦੀ ਮੱਖੀ ਹੈ ਜੀ। ਵੱਡੇ ਮੱਖੀ ਦੀ ਜੀ ਜੀ ਤੁਹਾਡੇ ਇਲਾਕੇ ਤਾਂ ਮੱਖੀ ਵੀ ਸਾਇਆ ਹੋਣਾ
ਜੀ ਜੀ ਇਧਰ ਬਹੁਤ ਮੱਖ ਹੋਏਗਾ ਜੀ ਮਾਸ਼ਾਅੱਲਾ अगले दिन ਲਿਆਂਦਾ ਜਾਨਵਰ ਲੇਕਿਨ ਅਜੇ ਮੈਂ ਵਿਖਾ ਨਹੀਂ ਸਕਦਾ ਕਮਜ਼ੋਰ ਹੈ ਥੋੜਾ ਜਿਹਾ ਚਲੋ ਨੈਕਸਟ ਆਪਾਂ ਵੀਡੀਓ ਬਣਾਵਾਂਗੇ ਜੀ ਇਨਸ਼ਾਅੱਲਾ ਨਾ ਆਉਂਦਾ ਬੋਲਾ ਬੋਲਾ ਜੀ ਕੀ ਬਾਤ ਹੈ ਤੇ ਇਨਸ਼ਾਅੱਲਾ ਕਿਉਂ ਵੀ ਵੀਰ ਭਰਾਵਾਂ ਨੂੰ ਇਨਸ਼ਾਅੱਲਾ ਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਵਿਖਾਵਾਂਗੇ ਇਨਸ਼ਾਅੱਲਾ ਜੀ ਮਾਸ਼ਾਅੱਲਾ ਕਿ ਤਿੰਨ ਜਾਨਵਰ ਇੱਥੇ ਹੈਗੇ ਨੂੰ ਤੇ ਚਾਰ ਜਾਨਵਰ ਹੈਗੇ ਨੂੰ ਆਜ਼ਾਦ ਕਸ਼ਮੀਰ ਮੀਰਪੁਰ 'ਚ ਉੱਥੇ ਡੰਡਿਆਲ ਜੀ ਉਹ ਕਿਹੜੇ ਕਿਹੜੇ ਜਾਨਵਰ ਨੇ ਉਹ ਜੀ ਇੱਕ ਕੋਪਰਾ ਹੈਗਾ ਹੈ ਕੋਪਰਾ ਬਿਲਕੁਲ ਇੱਕ ਹੀਰਾ ਹੈਗਾ ਹੈ ਹਾਂਜੀ ਇੱਕ ਨੌ ਲਖਿਆ ਹੈ ਇੱਕ ਬਾਦਲ ਹੈ ਚਾਰ ਜਾਨਵਰ ਜੀ ਤੇ ਇੱਕ ਮਾਦੀ ਕੱਲ ਨਹੀਂ ਤੇ ਪਰਸੋਂ ਆ ਜਾਵੇਗੀ ਉਹ ਆ ਰਹੀ ਹੈ ਜੀ ਸਿਆਲਕੋਟ ਦੇ ਕੋਲੋਂ ਨਾਰੋਵਾਲ ਚੋਂ ਜੀ ਮਾਸ਼ਾਅੱਲਾ ਤੇ ਇਹ ਕਿ ਜਿਹੜੀ ਆਈ ਖੋਤੀ ਆਪਣੀ ਬਿੱਲੋ ਇਹ ਕਿਹੜੀ ਬਲੱਡ ਲਾਈਨ ਦੇ ਵਿੱਚ ਇਹ ਬਿੱਲੋ ਹੈਗੀ ਹੈ ਜੀ ਇਹ ਸ਼ਹਿਜ਼ਾਦ ਜੱਡੂ ਵਾਲਾ ਕਾਲੂ ਹੈਗਾ ਸੀ ਇਹ ਉਹਦੀ ਦੀ ਹੈ ਉਹਦੀ ਦੀ ਜੱਡੂ ਵਾਲੀ ਬਲੱਡ ਲਾਈਨ ਜਿਹੜੀ ਕਿ ਬਹੁਤ ਮਸ਼ਹੂਰ ਮਰੂਫ ਹੈ ਬਹੁਤ ਜ਼ਿਆਦਾ ਮਸ਼ਹੂਰ ਮਰੂਫ ਹੈ ਇਹਦੇ ਪਿਓ ਨੇ ਜੀ 125 ਮੋਟਰਸਾਈਕਲ ਚੱਕਿਆ ਸੀ ਸਤਲਸ ਗਰੁੱਪ ਦੇ ਤਰਫੋਂ ਮਾਸ਼ਾਅੱਲਾ ਜੀ ਪਿਛਲੇ ਸਾਲ ਤੇ ਉਹ ਮੈਚ ਕਰਕੇ ਤੇ ਉਹ ਵੱਧ ਕੇ ਮੋਟਰਸਾਈਕਲ ਤੇ ਫਿਰ ਮਰ ਗਿਆ ਸੀ ਜੀ अच्छा ਤੁਸੀਂ ਉਹ ਜਿਹੜੀ ਹੈ ਬਿੱਲੋ ਜੀ ਉਹਨੂੰ ਤਾਂ ਜੱਤ ਆ ਬੇਲੀ ਕੋ ਕੁੱਤਾ ਫੱਦੋ ਨਾ ਲਾ ਵੀ ਬਿੱਲੋ ਨੂੰ ਤੁਸੀਂ ਬਿੱਲੋ ਨੂੰ ਛੱਡੋ ਆਪੇ ਆ ਜਾਏਗੀ ਪੱਪੀ ਕੱਪੜੇ ਨਹੀਂ ਅੱਜ ਪਾੜਨੇ ਬਾਈ ਚੱਲ ਬਸ ਓਏ ਬਸ ਨਹੀਂ ਆਂ ਜੀ ਥੋੜਾ ਲਾ ਕੇ ਚੱਲੀਏ ਖਾ ਚੱਲ ਕਮਲਾ ਕਮਲਾ ਪੁੱਤਰ ਆਖੇ ਲੱਗਿਆ ਕਰ ਵਜ਼ੀਰ ਵਾਲੀ ਬਾਈ ਕੀ ਆਖੇ ਗਿਆ ਕਮਲਾ ਪੱਪੀ ਤੂੰ ਤੇ ਹੈ ਪੱਪੀ ਓਏ ਪੱਪੀ ਕੀ ਆਖੇਗਾ ਉਧਰ ਵੇਖ ਹੁੰਦੇ ਮਨੇ ਓਏ ਪੱਪੀ ਉਧਰ ਵਜ਼ੀਰ ਵਾਲੀ ਮਨੇ ਵੇਖ ਨਹਿਰ ਸੁੱਕ ਗਈ ਅੱਜ ਮੈਂ ਵੇਖਿਆ ਜੀ ਇਹ ਇਹ ਨਹਿਰ ਸੁੱਕ ਗਈ ਤੇ ਕਿਹਦੀ ਕੀ ਕਹਾਣੀ ਹੈ ਵਾਦਾ ਕੀਤਾ ਸੀ ਹਾਂ ਇਹ ਇੱਕ ਆਮਦ ਰਾਵਲ ਸਾਹਿਬ ਹੈਗੇ ਨੇ ਮਾਸ਼ਾਅੱਲਾ ਦੁਬਈ ਚ ਨੂੰ ਹਾਂ ਇੱਕ ਸਦੀ ਮਗੇਰਾ ਸਾਹਿਬ ਉਹ ਹੈਗੇ ਨੇ ਮਾਸ਼ਾਅੱਲਾ ਇੱਥੇ ਆਪਣੇ ਉਕਾੜੇ ਹਾਂ ਜੀ ਤੇ ਉਹਨਾਂ ਨਾਲ ਇੱਕ ਮੈਂ ਵਾਦਾ ਕੀਤਾ ਸੀ ਕਿ ਮੈਡਮ ਸ਼ਾਜ਼ੀਆਂ ਹੋ ਗਈ ਇਹਨਾਂ ਦੇ ਕੋਲੇ ਜਾ ਕੇ ਯਾਨੀ ਕਿ ਵੀਡੀਓ ਵੀ ਬਣਵਾਉਣੀ ਹੈ ਤੇ ਉਹਨਾਂ ਨਾਲ ਵੀ ਜਿਹੜਾ ਕਿ ਤਾਰਫ ਕਰਨਾ ਸਹੀ ਹੈ ਜੀ ਤੇ ਮੈਂ ਕਹਾ ਮੈਂ ਤੇ ਵਜ਼ੀਰ ਵਾਲੀ ਭਾਈ ਇਨਸ਼ਾਅੱਲਾ ਕਿ ਦੋਵੇਂ ਨਹਿਰ ਸੁੱਕਦੀ ਏ ਹਾਂ ਤੇ ਅਸੀਂ ਟਾਈਮ ਕੱਢਾਂਗੇ ਇਨਸ਼ਾਅੱਲਾ ਜਾਵਾਂਗੇ ਜ਼ਰੂਰ ਉਹਨਾਂ ਦਾ ਸ਼ੌਂਕ ਸ਼ਿਕਾਰ ਵੇਖ ਕੇ ਆਵਾਂਗੇ ਸਹੀ ਏ ਬੜੇ ਬੜਾ ਚੰਗਾ ਲੱਗਦਾ ਜੀ ਉਹਨਾਂ ਦਾ ਕਿਉਂਕਿ ਜਦੋਂ ਅਲੌਸਮੈਂਟ ਹੁੰਦੀ ਹੈ ਨਾ ਜੀ ਆ ਗਿਆ ਠੋਕੂ ਹਾਂ ਅੱਛਾ ਬੜਾ ਚੰਗਾ ਲੱਗਦਾ ਅੱਛਾ ਮੈਡਮ ਸ਼ਾਜ਼ੀਆ ਤੁਹਾਨੂੰ ਕਿਹੜਾ ਸ਼ਿਕਾਰੀ ਲੱਗ ਰਹੀ ਜੀ ਬਹੁਤ ਹਾਈ ਲੈਵਲ ਦਾ ਸ਼ਿਕਾਰੀ ਹੈ ਜੀ ਬਹੁਤ ਹਾਈ ਲੈਵਲ ਦਾ ਸ਼ਿਕਾਰੀ ਹੈ ਅੱਛਾ ਖਾਨ ਭਾਈ ਤੁਹਾਨੂੰ ਪਾਕਿਸਤਾਨ ਵਿੱਚ ਕਿਹੜੇ ਕਿਹੜੇ ਕੁੱਤੇ ਚੰਗੇ ਲੱਗਦੇ ਹਨ ਕੁੱਤੇ ਜੀ ਜਿਸ ਭਾਈ ਨੇ ਰੱਖਿਆ ਹੋਇਆ ਹੈ ਜੋ ਵੀ ਕੋਈ ਜਾਨਵਰ ਰੱਖਿਆ ਹੋਇਆ ਇਹ ਸ਼ੌਂਕ ਸ਼ੌਂਕ ਦਾ ਜੀ ਹੁੰਦਾ ਜੀ ਤੇ ਜਿਵੇਂ ਕਿਸੇ ਦਾ ਸ਼ੌਂਕ ਹੋਵੇ ਹਾਂਜੀ ਤੇ ਬਾਕੀ ਜਿਹੜਾ ਕਿ ਯਾਨੀ ਕਿ ਤੁਸੀਂ ਤੁਹਾਡੇ ਵਾਸਤੇ ਜਿਸ ਵੀ ਰੱਖਿਆ ਸੋਹਣਾ ਰੱਖਿਆ ਸੋਹਣਾ ਰੱਖਿਆ ਜੀ ਜਿੰਨੇ ਵੀ ਰੱਖਿਆ ਸੋਹਣਾ ਰੱਖਿਆ ਹੈ ਆਪਣੇ ਵਾਸਤੇ ਯਾਨੀ ਕਿ ਸਾਰੇ ਹੀ ਪਸੰਦ ਨੇ ਸਾਰੇ ਜੀ ਬਿੱਲੋ ਬਿੱਲੋ ਆ ਗਈ ਜੀ ਕੀ ਬਾਤ ਬਿੱਲੋ ਦੀ ਜੀ ਇਹ ਬਿੱਲੋ ਆ ਗਈ ਇਹ ਜਨਾਬ ਹੁਣ ਇਹਦੀ ਬੇਗਮ ਹੈ ਜੀ ਜੀ ਇਹ ਪੱਪੀ ਦੀ ਬੇਗਮ ਹੈ ਜੀ ਹਾਂਜੀ ਇਹ ਨਵੀਂ ਬੇਗਮ ਜੀ ਜੀ ਸੋਨੀਆ ਚਲੇ ਗਈ ਮਾਸ਼ਾਅੱਲਾ ਲਾਮ ਬਿੱਲੋ ਦੀ ਬੜੀ ਹੈ ਜੀ ਬਲੱਡ ਲਾਈਨ ਵੀ ਬਹੁਤ ਅੱਛੀ ਹੈ ਤੇ ਬਲੱਡ ਲਾਈਨ ਵੀ ਬੜੀ ਚੰਗੀ ਹੈ ਬਿੱਲੋ ਦੀ ਬਲੱਡ ਲਾਈਨ ਵੀ ਬਹੁਤ ਅੱਛੀ ਹੈ ਅੱਛਾ ਤੁਹਾਡੇ ਫੇਵਰਟ ਜਿਹੜਾ ਤੁਹਾਨੂੰ ਸ਼ਿਕਾਰੀ ਚੰਗੇ ਲੱਗਦੇ ਆ ਮੈਂ ਕੁੱਤੇ ਦਾ ਤੁਸੀਂ ਕਹਾ ਸਭ ਨੇ ਚੰਗੇ ਰੱਖੇ ਹੋਏ ਨੇ ਜੀ ਜੀ ਕਿਉਂਕਿ ਤੁਸੀਂ ਬਹੁਤ ਚੰਗੀ ਗੱਲ ਕੀਤੀ ਹੈ ਬੜੀ ਸੋਹਣੀ ਗੱਲ ਕੀਤੀ ਕਿਉਂਕਿ ਲੋਕ ਤੁਹਾਡੇ ਪੱਪੀ ਨੂੰ ਪਸੰਦ ਕਰਦੇ ਤੁਸੀਂ ਸਾਰੇ ਸ਼ਿਕਾਰੀਆਂ ਦੇ ਕੁੱਤਿਆਂ ਨੂੰ ਪਸੰਦ ਕਰਦੇ ਜਿੰਨੇ ਵੀ ਰੱਖਿਆ ਹੋਇਆ ਕੋਈ ਬਗਿਆੜੀ ਰੱਖਿਆ ਹੋਇਆ ਕੋਈ ਪਿਸਤੀ ਰੱਖਿਆ ਹੋਇਆ ਹੈ ਜਾਂ ਕੋਈ ਜਰਮਨ ਸ਼ਾਫਟ ਰੱਖਿਆ ਹੋਇਆ ਕੋਈ ਬੂਲੀ ਰੱਖਿਆ ਹੋਇਆ ਕੋਈ ਗੁਲਟਰੀਆ ਰੱਖਿਆ ਹੋਇਆ ਜਿੰਨੇ ਵੀ ਰੱਖਿਆ ਹੋਇਆ ਅੱਛਾ ਹੀ ਰੱਖਿਆ ਹੋਇਆ ਮਾੜਾ ਨਹੀਂ ਰੱਖਿਆ ਹੋਇਆ ਕੀ ਬਾਤ ਜਾਨਵਰ ਜੋ ਵੀ ਇਹਨਾਂ ਜਿਹੜਾ ਰੋਟੀ ਖਾਂਦਾ ਹੈ ਮਾਲਕ ਦਾ ਨਮਕ ਖਾਂਦਾ ਹੈ ਜਾਨਵਰ ਉਹ ਚੰਗਾ ਹੀ ਹੁੰਦਾ ਜੇ ਮਾੜਾ ਨਹੀਂ ਹੁੰਦਾ ਕੀ ਬਾਤ ਹੈ ਜੀ ਅੱਛਾ ਮੈਨੂੰ ਇਹ ਦੱਸੋ ਖਾਨ ਸਾਹਿਬ ਤੁਹਾਡੇ ਪਸੰਦੀਦਾ ਸ਼ਿਕਾਰੀ ਕੌਣ ਹੈ ਕਿਹੜੇ ਕਿਹੜੇ ਨੇ ਮਾਸ਼ਾਅੱਲਾ ਸਾਰੇ ਵੀਰ ਭਰਾ ਜਿਹੜੇ ਕਿ ਅੱਛੇ ਮੈਚ ਕਰਾਉਂਦੇ ਨੂੰ ਜੀ ਅੱਛਾ ਸ਼ਿਕਾਰ ਕਰਦੇ ਨੂੰ ਕਿਸੇ ਦੀ ਬੁਰਾਈ ਨਹੀਂ ਕਰਦੇ ਉਹ ਸਾਰੇ ਹੀ ਅੱਛੇ ਨੇ ਮਾਸ਼ਾਅੱਲਾ ਰਾਣਾ ਅਤੀਕ ਸਾਹਿਬ ਹੋ ਗਏ ਡਾਕਟਰ ਆਬ ਸਾਹਿਬ ਹੋ ਗਏ ਮਾਸ਼ਾਅੱਲਾ ਬਾਬਾ ਹਮੀਦ ਕਮੋ ਸਾਹਿਬ ਹੋ ਗਏ ਹਾਂਜੀ ਜੀ ਤੇ ਬਾਈ ਮਕਸੂਦ ਜੱਟ ਸਾਹਿਬ ਹੋ ਗਏ ਮਾਸ਼ਾਅੱਲਾ ਤੇ ਆਪਣਾ ਜਵੇਦ ਵੱਟੂ ਸਾਹਿਬ ਹੋ ਗਏ ਹਾਂਜੀ ਜੀ ਇਹ ਸਾਰੇ ਮਾਸ਼ਾਅੱਲਾ ਕੇ ਕਾਲਾ ਲੰਬਰਦਾਰ ਹੋ ਗਿਆ ਮਾਸ਼ਾਅੱਲਾ ਅੱਛੇ ਸ਼ਿਕਾਰ ਅੱਛੇ ਸ਼ਿਕਾਰੀ ਨੂੰ ਜੀ ਮਾਸ਼ਾਅੱਲਾ ਸ਼ਿਕਾਰ ਨੂੰ ਸਮਝਦੇ ਵੀ ਨੂੰ ਹਾਂਜੀ ਔਰ ਸ਼ਿਕਾਰ ਨੂੰ ਕਰਦੇ ਵੀ ਨੂੰ ਔਰ ਸ਼ਿਕਾਰ ਨੂੰ ਜਾਣਦੇ ਵੀ ਨੂੰ ਕੀ ਬਾਤ ਜੀ
ਜਿੰਨਾ ਬੇਲੀਆਂ ਦਾ ਕੋਈ ਨਾਂ ਭੁੱਲ ਜਾਵੇ ਬੰਦਾ ਤੇ ਜਨਾਬ ਨਾਰਾਜ਼ਗੀ ਨਹੀਂ ਕਰਨੀ ਜੀ ਮਾਜ਼ਰਤ ਹੋਵੇਗੀ ਕਿ ਕਿਉਂਕਿ ਨਾਂ ਨਹੀਂ ਯਾਦ ਹੈਗੇ ਕੈਮਰੇ ਦੇ ਅੱਗੇ ਕਾਫੀ ਸਾਰੇ ਲੋਕ ਸਾਰੀ ਦੁਨੀਆ ਜੀ ਤੇ ਅਸੀਂ ਵੀ ਸਾਰੀ ਦੁਨੀਆ ਨੂੰ ਚਾਹਨੇ ਸਾਰੇ ਸ਼ਿਕਾਰੀਆਂ ਨੂੰ ਤੁਸੀਂ ਪਸੰਦ ਕਰਦੇ ਹੋ ਚਾਹਨੇ ਜੀ ਇਨਸ਼ਾਅੱਲਾ ਜਿੰਨੇ ਵੀ ਸਾਡੇ ਬਾਕੀ ਜਿਹੜੇ ਪੁਰਾਣੇ ਸ਼ਿਕਾਰੀ ਹੈਗੇ ਸਨ ਮਾਸ਼ਾਅੱਲਾ ਜਿਵੇਂ ਖਾਨ ਸਾਹਿਬ ਹੈਗੇ ਸਨ ਖਾਨ ਅਬਦੁਲ ਕਯੂਮ ਸਾਹਿਬ ਕਿ ਮਾਸ਼ਾਅੱਲਾ ਬੜੇ ਹੌਸਲੇ ਵਾਲੇ ਸ਼ਿਕਾਰੀ ਸਨ ਬਿਲਕੁਲ ਤੇ ਇੱਕ ਆਪਣਾ ਨਾਂ ਬਣਾਇਆ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਹਾਂਜੀ ਬੜੇ ਅੱਛੇ ਅੱਛੇ ਜਾਨਵਰ ਸਨ ਉਹਨਾਂ ਕੋਲੇ ਜੀ ਇਹ ਨੌਲਖੀਆ ਸੀ ਜੀ ਇਹਦਾ ਦਾਦਾ ਸੀ ਜਿਹੜਾ ਹਾਂਜੀ ਮਾਸ਼ਾਅੱਲਾ ਨੌਲਖੀਆ ਦਾ ਦਾਦਾ ਸੀ ਇਹਦਾ ਦਾਦਾ ਸੀ ਪੱਪੀ ਦਾ ਮਾਸ਼ਾਅੱਲਾ ਕੀ ਬਾਤ ਮਾਸ਼ਾਅੱਲਾ ਜਵੇਸ ਰੱਖੀ ਸਾਹਿਬ ਹੋ ਗਏ ਹਾਂਜੀ ਕਸ਼ਮੀਰ ਚੋਂ ਕੀ ਬਾਤ ਹੈ ਤੇ ਬੜੇ ਬੜੇ ਅੱਛੇ ਸ਼ਿਕਾਰੀ ਨੂੰ ਰਹਿ ਅਸੀਂ ਉਹਨਾਂ ਦਾ ਵੀ ਇੱਕ ਇੰਟਰਵਿਊ ਕਰਨਾ ਹੈ ਬਹੁਤ ਜਲਦ ਅਸੀਂ ਜਿਵੇਂ ਕਸ਼ਮੀਰ ਜਾਣਾ ਹੈ ਨਾ ਜੀ ਜੀ ਪਿਛਲੀ ਦਫਾ ਮੈਂ ਇੱਕ ਦਿਨ ਵਾਸਤੇ ਗਿਆ ਤੇ ਫਿਰ ਅੱਗੂ ਗਏ ਅਸੀਂ ਇਸਲਾਮਾਬਾਦ ਨਹੀਂ ਨਹੀਂ ਹੁਣ ਇਨਸ਼ਾਅੱਲਾ ਕਿ ਜਦੋਂ ਤੁਹਾਡਾ ਪ੍ਰੋਗਰਾਮ ਬਣੇ ਜਾਵਣ ਦਾ ਤੇ ਫਿਰ ਤੁਸੀਂ ਜਿਹੜਾ ਕਿ ਦੱਸਣਾ ਹੈ ਇਨਸ਼ਾਅੱਲਾ ਆਪਾਂ ਦੋਵੇਂ ਭਾਈ ਰਲ ਕੇ ਚੱਲਾਂਗੇ ਮੇਰੇ ਸੱਜਣੋ ਮਿੱਤਰੋ ਅੱਜ ਦੀ ਵੀਡੀਓ ਅਸੀਂ ਬਣਾਉਣੀ ਆ ਬੜੀ ਸ਼ਾਰਟ ਜੀ ਤੇ ਬੜੀ ਫਿੱਟ ਜੀ ਬਲਕਿ 12 ਮਿੰਟਾਂ ਦੀ ਵੀਡੀਓ ਬਣ ਗਈ ਹੈ ਤੇ ਵੀਡੀਓ ਦਾ ਕਰਦੇ ਆ ਐਂਡ ਆਪਣਾ ਤੇ ਆਪਣੇ ਗਰੀਬ ਭਰਾਵਾਂ ਦਾ ਤੇ ਇਹ ਪੱਪੀ ਦੇ ਬਾਰੇ ਵੀ ਦੱਸਾ ਜੇ ਮੇਰੇ ਵੀਰ ਭਰਾਵੋ ਕਿ ਇਹ ਇੱਕ ਮੇਰਾ ਨੇਗਾ ਇਹ ਆਪਣੇ ਸਭ ਭਾਈਆਂ ਦਾ ਹੈ ਤੇ ਬੜਾ ਮਾਸ਼ਾਅੱਲਾ ਕਿ ਜਿਹੜਾ ਪਿਆਰ ਵਾਲਾ ਇਧਰ ਵੇਖੋ ਨੇ ਗੱਲਾਂ ਤੁਹਾਡੇ ਸਾਰਿਆਂ ਦੀਆਂ ਗੱਲਾਂ ਸੁਣਦਾ ਹੈ ਉਧਰ ਗੱਲਾਂ ਸੁਣੋ ਉਧਰ ਸੁਣੋ ਉਧਰ ਸੁਣੋ ਅੱਛਾ ਮੇਰੇ ਸੱਜਣੋ ਮਿੱਤਰੋ ਹੁਣ ਮੈਂ ਤੁਹਾਨੂੰ ਆਪਸ ਦੀ ਗੱਲ ਦੱਸਾਂ ਮੈਨੂੰ 12 ਲੱਖ ਰੁਪਈਆ ਕਿਸੇ ਬੰਦੇ ਨੇ ਕਿਹਾ ਸੀ ਕਿ ਪੱਪੀ ਲੈ ਕੇ ਦੇ ਦਿਓ ਤੇ 12 ਲੱਖ ਮਾੜੇ ਬੰਦੇ ਵਾਸਤੇ ਬੜਾ ਹੁੰਦਾ ਲੇਕਿਨ ਖਾਨ ਭਾਈ ਦਾ ਸ਼ੌਕ ਵੇਖੋ ਖਾਨ ਭਾਈ ਨੇ ਕਿਹਾ ਕਿ ਮੈਂ ਕੁੱਤਾ ਨਹੀਂ ਵੇਚਣਾ ਨਹੀਂ ਵੇਚਣਾ ਨਹੀਂ ਵੇਚਣਾ ਜੀ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ ਜੀ ਜੀ ਕਿ ਮੈਨੂੰ ਵੇਚਣਾ ਹੀ ਨਹੀਂਗਾ ਪੱਪੀ ਹਾਂ ਜੀ ਤੇ ਕਿਉਂਕਿ ਪੱਪੀ ਪੈਸਾ ਤਾਂ ਨਹੀਂ ਜਾਣੀ ਚੀਜ਼ ਹੈ ਤੇ ਜਾਨਵਰ ਬਹੁਤ ਨਸੀਬ ਨਾਲ ਹੱਥ ਲੱਗਦਾ ਨਾ ਯਾਰ ਆਖ ਕੇ ਲੱਗਾ ਕਰੋ ਹਾਲਾਂਕਿ ਕੁੱਤਾ ਲੜਿਆ ਵੀ ਨਹੀਂ ਉਧਰ ਗੱਲ ਸੁਣ ਚੱਲ ਤੇ ਕੋਈ ਸਿਰਫ ਯਾਨੀ ਕਿ ਲਵਲੀ ਡੌਗ ਹੈ ਪਿਆਰਾ ਡੌਗ ਹੈ ਜੀ ਤੇ ਇਹਦੀ ਮੁਹੱਬਤ ਇਹਦਾ ਸਿਆਣਾਪਨ ਇਹ ਜੀ ਮੈਂ ਇੱਥੇ ਨਾ ਇਹਨੂੰ ਬਸ ਜਿਹੜਾ ਕਿ 2 ਮਿੰਟ ਇਹਦੇ ਨਾਲ ਗੱਲਾਂ ਗੁੱਲਾਂ ਕਰਨਾ ਬਾਕੀ ਮੈਂ ਇਹਨੂੰ ਨਾ ਕਦੇ ਰੋਟੀ ਪਾਈ ਬੱਚੇ ਸੰਭਾਲਦੇ ਨੂੰ ਮਾਸ਼ਾਅੱਲਾ ਕਿ ਮੇਰੇ ਹੱਥ ਮੇਰੇ ਨਾਲ ਕਦੇ ਰੁੱਸ ਜਾਵੇ ਨਾ ਹਾਂ ਤੇ ਬੱਚੇ ਕਹਣ ਵੀ ਪੱਪੀ ਖਾ ਲੈ ਰੋਟੀ ਤੇ ਮਾਸ਼ਾਅੱਲਾ ਕਿ ਪੱਪੀ ਰੋਟੀ ਖਾਂਦਾ ਹੈ ਕੀ ਬਾਤ ਜੀ ਮੇਰੇ ਨਾਲ ਕਦੇ ਕਦੇ ਰੁੱਸ ਜਾਂਦਾ ਹੁੰਦਾ ਹੈ ਮੇਰੇ ਸੱਜਣੋ ਮਿੱਤਰੋ ਅਸੀਂ ਇਹਦੇ ਨਾਲ ਹੀ ਚਾਹਾਂਗੇ ਇਜਾਜ਼ਤ ਆਪਣਾ ਤੇ ਆਪਣੇ ਗਰੀਬ ਭਰਾਵਾਂ ਦਾ ਗਰੀਬ ਰਿਸ਼ਤੇਦਾਰਾਂ ਦਾ ਖਿਆਲ ਕਰਨਾ ਅੱਲਾ ਨੇ ਗਹਿਬਾਨ ਪਾਕਿਸਤਾਨ ਜ਼ਿੰਦਾਬਾਦ ਪੱਪੀ ਤੂੰ ਵੀ ਆਖਦਾ ਪਾਕਿਸਤਾਨ ਪਾਕਿਸਤਾਨ ਜ਼ਿੰਦਾਬਾਦ ਜਨਾਬੇ ਇਲਾਕਾ ਇਹ ਬਸਤੀਆਂ ਇਹ ਖਾਨ ਭਾਈ ਦਾ ਡੇਰਾ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ ਅੱਲਾ ਨੇ ਗਹਿਬਾਨ